ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈਲੋ ਟੂ एवरीवन। this video is specifically for those families ਜਿਹੜੇ ਇਕੱਠੇ ਕੈਨੇਡਾ ਜਾਣਾ ਚਾਹੁੰਦੇ ਹੈ, ਸਪੈਸ਼ਲੀ ਜਿੱਥੇ ਇੱਕ ਐਪਲੀਕੈਂਟ ਐਜ਼ ਅ ਸਟੂਡੈਂਟ ਜਾਣਾ ਚਾਹੁੰਦਾ ਹੈ ਐਂਡ ਦੂਸਰਾ ਐਪਲੀਕੈਂਟ ਐਜ਼ ਅ ਸਪਾਊਸ ਜਾਣਾ ਚਾਹੁੰਦਾ ਹੈ। ਅਸੀਂ ਕੋਵਿਡ ਦੇ ਦੌਰਾਨ ਇੱਕ ਵੀਡੀਓ ਕੈਂਪੇਨ ਸ਼ੁਰੂ ਕੀਤਾ ਸੀ ਟੂ ਪ੍ਰੋਵਾਈਡ ਦ ਰਾਈਟ ਇਨਫੋਰਮੇਸ਼ਨ ਔਨ ਸਟੱਡੀ ਸਪਾਊਸ ਕੇਸਿਸ ਕਿ ਕਿਸ ਤਰ੍ਹਾਂ ਸਟੂਡੈਂਟਸ ਐਂਡ ਸਪਾਊਸਸ ਇਕੱਠੇ ਕੈਨੇਡਾ ਜਾ ਸਕਦੇ ਹੈ, ਜਾ ਵੀ ਸਕਦੇ ਹੈ ਕਿ ਨਹੀਂ ਜਾ ਸਕਦੇ, ਵਿਚ ਇਜ਼ ਡੈਫੀਨੇਟਲੀ ਕਿ ਜਾ ਸਕਦੇ ਹੈ। ਅਤੇ ਬਹੁਤ ਸਕਸੈਸਫੁਲ ਹੋਇਆ ਉਹ ਕੈਂਪੇਨ। ਸਾਡੇ ਕੋਲ ਬਹੁਤ ਐਪਲੀਕੈਂਟਸ ਆਏ। ਅਸੀਂ ਇਹਦੇ ਵਿੱਚ ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਇਹ ਏਡੀ ਵੱਡੀ ਜਿਹੜੀ ਕਨਫਿਊਜ਼ਨ ਸੀਗੀ ਉਹ ਅਸੀਂ ਕਲੀਅਰ ਕਰ ਪਾਏ ਹਾਂ। ਅਤੇ ਵੀ ਵਰ ਦ ਫਰਸਟ ਵਨਸ ਟੂ ਸਟਾਰਟ ਟਾਕਿੰਗ ਅਬਾਊਟ ਦਿਸ ਐਂਡ ਡੈਫੀਨੇਟਲੀ ਇਟ ਹੈਜ਼ ਬੀਨ ਅ ਗੁੱਡ ਜਰਨੀ ਸੋ ਫਾਰ। ਅਤੇ ਇਹ ਵੀਡੀਓ ਤੁਹਾਡੇ ਲਈ ਹੈ ਜੇ ਤੁਸੀਂ ਫੈਮਿਲੀ ਹੋ, ਐਂਡ ਇਹ ਟੌਪ 5 ਥਿੰਗਸ ਨੇ ਦੈਟ ਯੂ ਹੈਵ ਟੂ ਟੇਕ ਕੇਅਰ ਆਫ when you consider ਕਿ ਅਸੀਂ ਕੈਨੇਡਾ ਇਕੱਠੇ ਜਾਣਾ ਹੈ ਐਜ਼ ਅ ਸਪਾਊਸ ਔਰ ਐਜ਼ ਅ ਸਟੂਡੈਂਟ ਐਂਡ ਸਪਾਊਸ, ਜਾਂ ਅਸੀਂ ਡਿਫਰੈਂਟ ਸਟ੍ਰੈਟਜੀ ਨਾਲ ਆਪਣਾ ਜਿਹੜੀ ਐਪਲੀਕੇਸ਼ਨ ਹੈ ਉਹਨੂੰ ਲੌਂਚ ਕਰੀਏ। ਥੋੜ੍ਹਾ ਜਿਹਾ ਇਹਦਾ ਬੈਕਗਰਾਊਂਡ ਮੈਂ ਤੁਹਾਨੂੰ ਦੇਣਾ ਚਾਹੁੰਦਾ ਕਿ ਕਿਹੜੇ ਐਪਲੀਕੈਂਟਸ ਨੇ ਜਿਹੜੇ ਇਕੱਠੇ ਅਪਲਾਈ ਕਰਨਾ ਚਾਹੁੰਦੇ। ਉਹਦੇ ਦੋ ਮੇਜਰ ਰੀਜ਼ਨਸ ਹੁੰਦੇ ਹੈ। ਇੱਕ ਰੀਜ਼ਨ ਹੁੰਦਾ ਹੈ ਕਿ ਦੀ ਹਸਬੈਂਡ in some scenarios is not comfortable with letting the wife go to a foreign country to study alone, ਕਿ ਤੁਸੀਂ ਨਹੀਂ ਚਾਹੁੰਦੇ ਕਿ ਤੁਹਾਡੀ ਵਾਈਫ ਇੱਕ ਹਾਰਡਸ਼ਿਪ 'ਚੋਂ ਗੁਜ਼ਰੇ ਕਿ ਇਕੱਲੇ ਉੱਥੇ ਰਹੇ, ਸਪੈਸ਼ਲੀ ਜਦੋਂ ਤੁਸੀਂ ਮੈਰਿਡ ਹੋ, ਰਾਈਟ। ਕੁਝ ਸਪਾਊਸਸ ਦੀ ਪ੍ਰੈਫਰੈਂਸ ਹੁੰਦੀ ਕਿ ਸਾਡੇ ਜਿਹੜੀ ਮੇਰੀ ਵਾਈਫ ਹੈ ਜੇ ਉਹ ਕੈਨੇਡਾ ਜਾ ਰਹੀ ਹੈ ਪੜ੍ਹਨ ਅਤੇ ਉੱਥੇ ਉਹ ਸਟਰਗਲ ਨਾ ਕਰੇ। ਜੇ ਮੈਂ ਹੈਗਾ ਤਾਂ ਮੈਂ ਡੈਫੀਨੇਟਲੀ ਉਹਨੂੰ ਸਪੋਰਟ ਕਰਾਂ ਉਹਦੀ ਸਟੱਡੀਜ਼ ਵਿੱਚ, ਵਿਚ ਇਜ਼ ਅ ਕੰਪਲੀਟਲੀ ਜਸਟੀਫਾਈਡ ਸਿਨੈਰੀਓ। ਅਤੇ ਇੱਕ ਸੈਕਿੰਡ ਸਿਨੈਰੀਓ ਹੈ ਜਿਹਦੇ ਵਿੱਚ ਕਪਲਸ ਨੇ ਜਿਨ੍ਹਾਂ ਦੇ ਬੱਚੇ ਨੇ, ਛੋਟੇ ਬੱਚੇ ਨੇ, ਅਤੇ ਉਹ ਬੱਚਿਆਂ ਨੂੰ ਛੱਡ ਕੇ, ਇੱਕ ਪੇਰੈਂਟ ਬੱਚਿਆਂ ਨੂੰ ਛੱਡ ਕੇ ਕੈਨੇਡਾ ਨਹੀਂ ਜਾ ਸਕਦਾ। ਤੁਸੀਂ ਕੈਨੇਡਾ, ਇਟਸ ਯੋਰ ਡਰੀਮ ਟੂ ਸਟੱਡੀ ਇਨ ਕੈਨੇਡਾ ਔਰ increase your skill set, and you want to improve your career and maybe settle down in Canada later on. So ਤੁਸੀਂ ਆਪਣਾ ਜਿਹੜਾ ਰਿਸਕ ਇਵੈਲੂਏਟ ਕਰਨਾ ਕਿ ਅਸੀਂ ਇਕੱਠੇ ਐਪਲੀਕੇਸ਼ਨ ਲਗਾਈਏ ਕਿ ਨਾ ਲਗਾਈਏ। ਲੈਟਸ ਸੇ ਤੁਸੀਂ ਇੱਕ ਸਟੂਡੈਂਟ ਦੀ ਐਪਲੀਕੇਸ਼ਨ ਪਹਿਲਾਂ ਲਗਾ ਰਹੇ ਹੋ, ਸਪਾਊਸ ਆਪਣੀ ਐਪਲੀਕੇਸ਼ਨ ਲੇਟਰ ਲਗਾਉਂਦੇ, ਜਿਹੜਾ ਰੂਟੀਨ ਸਿਨੈਰੀਓ ਹੈ ਜਿਸ 'ਚ ਸਾਰੇ ਯੂਜਲੀ ਐਪਲੀਕੇਸ਼ਨ ਲੱਗਦੀਆਂ ਕਿ ਵਾਟ ਇਫ ਦ ਸਟੂਡੈਂਟ ਗੈਟਸ ਅ ਵੀਜ਼ਾ ਐਂਡ ਸਪਾਊਸ ਨੂੰ ਵੀਜ਼ਾ ਨਹੀਂ ਮਿਲ ਰਿਹਾ, ਜਿਹੜੇ ਕਿ ਬਹੁਤ ਕੇਸਿਸ ਨੇ ਜਿੱਥੇ ਸਪਾਊਸਸ ਦੇ ਬਹੁਤ ਰਿਫਿਊਜ਼ਲਸ ਨੇ, ਫੰਡਸ ਕਰਕੇ, ਸੈਟਲਮੈਂਟ ਕਰਕੇ, ਰਿਲੇਸ਼ਨਸ਼ਿਪ ਕਰਕੇ ਬਹੁਤ ਰਿਫਿਊਜ਼ਲ ਲੱਗ ਜਾਂਦੇ ਹੈ। ਅਤੇ ਬਿਕੋਜ਼ ਦੇਰ ਇਜ਼ ਨੋ ਗੈਰੰਟੀ ਆਫ ਐਨੀ ਵੀਜ਼ਾ। ਸੋ ਵਾਟ ਹੈਪਨਸ ਜਦੋਂ ਇੱਕ ਐਪਲੀਕੈਂਟ ਚਲਾ ਜਾਂਦਾ ਸਟੱਡੀ ਕਰਨ ਅਤੇ ਦੂਸਰੇ ਦਾ ਵੀਜ਼ਾ ਨਹੀਂ ਲੱਗਦਾ, ਉਹ ਫੈਮਿਲੀ ਨੂੰ ਸੈਪਰੇਸ਼ਨ ਹੁੰਦੀ ਹੈ, ਉਸ 'ਚ ਬਹੁਤ ਇਸ਼ੂਜ਼ ਆ ਜਾਂਦੇ। ਅਤੇ ਕਿਸ ਤਰ੍ਹਾਂ ਉਸ ਚੀਜ਼ ਨੂੰ ਤੁਸੀਂ ਟੈਕਲ ਕਰੋਗੇ। ਇੱਕ ਹੋਰ ਸਿਨੈਰੀਓ ਹੈ ਜਿਸ 'ਚ ਵੀ ਹੈਵ ਸੀਨ ਕੇਸਿਸ ਕਿ ਸਟੂਡੈਂਟ ਵੀ ਚਲਾ ਗਿਆ ਅਤੇ ਸਪਾਊਸ ਵੀ ਚਲਾ ਗਿਆ ਅਤੇ ਉਹਨਾਂ ਨੇ ਅਜੇ ਜਿਹੜਾ ਛੋਟਾ ਬੱਚਾ ਸੀ ਉਹਦਾ ਵੀਜ਼ਾ ਅਜੇ ਨਹੀਂ ਲਗਵਾਇਆ, ਇਹ ਡਰ ਕੇ ਕਿ ਸਾਡੇ ਵੀਜ਼ਾਸ ਨਾ ਰਿਫਿਊਜ਼ ਹੋ ਜਾਣ। ਉਹ ਬੱਚੇ ਨੂੰ ਇਨ-ਲॉज ਕੋਲ ਛੱਡਤਾ ਅਤੇ ਬੱਚੇ ਦਾ ਵਾਰ-ਵਾਰ ਵੀਜ਼ਾ ਰਿਫਿਊਜ਼ ਹੋ ਰਿਹਾ। ਅਤੇ ਉਸ ਸਿਨੈਰੀਓ 'ਚ ਤੁਸੀਂ ਕੀ ਕਰੋਗੇ। ਛੋਟਾ ਬੱਚਾ ਤੁਹਾਡੇ ਇਨ-ਲॉज ਕੋਲ ਹੈ, ਤੁਹਾਡੀ ਸੈਪਰੇਸ਼ਨ ਹੈ, ਤੁਸੀਂ ਕੈਨੇਡਾ ਛੱਡ ਕੇ ਹੁਣ ਵਾਪਸ ਨਹੀਂ ਆ ਸਕਦੇ, ਤੁਹਾਡਾ ਉੱਥੇ ਸਟੱਡੀ ਸ਼ੁਰੂ ਹੋ ਗਈ ਹੈ, ਜੋ ਵੀ ਸ਼ੁਰੂ ਹੋ ਗਿਆ, ਅਤੇ ਕਿਸ ਤਰ੍ਹਾਂ ਉਸ ਚੀਜ਼ ਨੂੰ ਤੁਸੀਂ ਟੈਕਲ ਕਰਦੇ ਹੋ। ਅਤੇ ਬੈਸਟ ਕੇਸ ਸਿਨੈਰੀਓ ਹੈ ਕਿ ਇਫ ਯੂ ਆਰ ਅ ਫੈਮਿਲੀ ਯੂਨਿਟ ਯੂ ਸ਼ੁੱਡ ਅਪਲਾਈ ਟੂਗੈਦਰ। ਸੋ ਹੀਅਰ ਆਰ ਦ 5 ਥਿੰਗਸ ਦੈਟ ਯੂ ਸ਼ੁੱਡ ਕੰਸੀਡਰ ਜਦੋਂ ਤੁਸੀਂ ਸਟੱਡੀ ਸਪਾਊਸ ਇਕੱਠੀ ਐਪਲੀਕੇਸ਼ਨ ਲਗਾ ਰਹੇ ਹੋ। ਨੰਬਰ 1 is that even though this is an application that's being filed together, the visa officer is going to evaluate both the applications on their own merits. Study ਦੀ application evaluate ਹੋਏਗੀ study ਦੇ merit ਤੇ spouse ਦੀ application ਜਿਹੜੀ evaluate ਹੋਏਗੀ spouse ਦੇ merit ਤੇ। ਹੁਣ ਦੋਨੋਂ application ਦੀ ਆਪਣੀ eligibility criteria ਹੁੰਦੇ ਹੈ, what makes a good application। ਤੇ good ਦਾ ਮਤਲਬ ਕੀ ਹੈ, ਤੁਸੀਂ ਪੋਸਟ ਗ੍ਰੈਜੂਏਸ਼ਨ ਲਈ ਜਾਓ ਜਾਂ ਆਪਣੀ ਗ੍ਰੈਜੂਏਸ਼ਨ ਲਈ ਜਾਓ, ਇਟ ਹੈਜ਼ ਟੂ ਬੀ ਅ ਜਸਟੀਫਾਈਡ ਰੀਜ਼ਨ ਟੂ ਗੋ ਟੂ ਸਟੱਡੀ ਇਨ ਕੈਨੇਡਾ। ਉਸ ਚੀਜ਼ ਨੂੰ ਤੁਸੀਂ ਕਿੰਨਾ ਅੱਛੇ ਤਰੀਕੇ ਨਾਲ ਜਸਟੀਫਾਈ ਕਰ ਸਕਦੇ ਕਿ ਵਾਈ ਆਈ ਵਾਂਟ ਟੂ ਗੋ ਸਟੱਡੀ ਇਨ ਕੈਨੇਡਾ। ਦੈਟ ਇਜ਼ ਵੈਰੀ ਇੰਪੋਰਟੈਂਟ। ਨੰਬਰ 2 ਕਿ ਤੁਹਾਡੀ ਕੋਰਸ ਸਿਲੈਕਸ਼ਨ ਕਿੰਨੀ ਕੀ ਐਕੂਰੇਟ ਹੈ, कि that ties in with कि why you want to go to study in Canada, why this particular program, right? So your course selection is very, very important. It has to match your previous education or your work experience. जिस तरह भी तुसी उन्होंने match करते हो
ਜਿਸ ਤਰ੍ਹਾਂ ਵੀ ਤੁਹਾਡਾ ਪ੍ਰੋਫਾਈਲ ਹੈਗਾ ਉਹਦੇ ਅਕੋਰਡਿੰਗਲੀ ਕੋਰਸ ਸਿਲੈਕਸ਼ਨ ਇਜ਼ ਵੈਰੀ ਵੈਰੀ ਇੰਪੋਰਟੈਂਟ। ਅਤੇ ਨੰਬਰ 3 ਜਿਹੜੀ ਪ੍ਰੋਵਿੰਸ ਹੈ, ਜਿਹੜੀ ਸਿਟੀ ਤੁਸੀਂ ਜਾ ਰਹੇ ਹੋ, ਇਜ਼ ਦੇਅਰ ਅ ਰੀਜ਼ਨ ਵਾਈ ਯੂ ਗੋਇੰਗ ਟੂ ਦੈਟ ਸਪੈਸੀਫਿਕ ਪ੍ਰੋਵਿੰਸ? For example, if you're going to Saskatchewan, why you're going to Saskatchewan? If you're going to Manitoba, why you're going to Manitoba? If you're going to Nova Scotia, why are you going to Nova Scotia? If you're going to Toronto, why are you going to Toronto? Right? So you have to be able to justify मैं इत्थे क्यों जा रहे हैं, and that will again tie in with your overall reason for going to Canada. As in, are you a genuine student that you're going to Canada, right? ਤੇ fourth ਜਿਹੜਾ ਰੀਜ਼ਨ ਹੈ ਉਹ ਇਹ ਹੈ ਕਿ ਹਾਊ ਵੈਲ ਕੈਨ ਯੂ ਜਸਟੀਫਾਈ ਕਿ ਵਾਈ ਆਈ ਕੈਨੋਟ ਸਟੱਡੀ ਅਲੋਨ, ਵਾਈ the fact that I am married and I cannot study alone, why my husband or my wife, whoever, right, why they should accompany me? ਤੁਹਾਡੀ ਉੱਥੇ ਕਿਸ ਰੀਜ਼ਨ ਲਈ ਤੁਸੀਂ ਬਾਅਦ 'ਚ ਨਹੀਂ ਜਾ ਸਕਦੇ, ਜਾਂ ਕਿਸ ਰੀਜ਼ਨ ਲਈ ਤੁਸੀਂ ਇਕੱਠੇ ਜਾਣਾ ਚਾਹੁੰਦੇ ਹੋ, ਤੇ why they should accompany you. This you have to explain, you have to make it very clear to the visa officer why you're applying as a family, right, why you're not applying alone. So fifth and last ਜਿਹੜੀ ਇੰਪੋਰਟੈਂਟ ਚੀਜ਼ ਹੈ ਜਿਹੜੀ ਤੁਸੀਂ ਸੋਚਣੀ ਹੈ ਉਹ ਇਹ ਹੈ ਕਿ ਐਜ਼ ਅ ਸਪਾਊਸ ਤੁਹਾਡੀ ਐਪਲੀਕੇਸ਼ਨ ਕਿੰਨੀ ਵੈਲ ਫਾਊਂਡਡ ਹੈ, ਕਿ ਕਿਉਂ ਤੁਸੀਂ ਆਪਣੀ ਵਾਈਫ ਦੇ ਨਾਲ ਕੈਨੇਡਾ ਜਾਣਾ ਚਾਹੁੰਦੇ ਹੋ ਇਸ ਪਰਟੀਕੂਲਰ ਟਾਈਮ 'ਤੇ, ਤੁਹਾਡੀ ਫਾਈਨੈਂਸ਼ੀਅਲ ਕਪੈਸਿਟੀ ਕੀ ਹੈ, ਕੈਨ ਯੂ ਅਫੋਰਡ ਦਿਸ ਟ੍ਰਿਪ ਟੂ ਕੈਨੇਡਾ, ਕੈਨ ਯੂ ਅਫੋਰਡ ਯੂਰ ਲਿਵਿੰਗ ਐਕਸਪੈਂਸਿਸ ਇਨ ਕੈਨੇਡਾ, ਸਪੈਸ਼ਲੀ ਬਿਕੋਜ਼ ਆਫ ਕੋਵਿਡ ਹੁਣ ਬਹੁਤ ਸਪਾਊਸ ਵੀਜ਼ਾ ਰਿਫਿਊਜ਼ਲਸ ਆ ਰਹੇ ਹੈ, ਫਾਈਨੈਂਸਿਸ ਕਰਕੇ, ਰਿਲੇਸ਼ਨਸ਼ਿਪ ਕਰਕੇ, ਤੁਹਾਡੇ ਸੈਟਲਮੈਂਟ ਇਨ ਇੰਡੀਆ ਕਰਕੇ। ਸੋ ਤੁਸੀਂ ਜਸਟੀਫਾਈ ਕਰ ਸਕਦੇ ਹੋ, ਐਂਡ ਕਿੰਨੀ ਚੰਗੀ ਤਰ੍ਹਾਂ ਤੁਸੀਂ ਇਸ ਚੀਜ਼ ਨੂੰ ਜਸਟੀਫਾਈ ਕਰ ਸਕਦੇ ਹੋ ਕਿ ਮੈਂ ਕੈਨੇਡਾ ਜਾ ਕੇ ਔਨ ਅ ਟੈਂਪਰੇਰੀ ਵੀਜ਼ਾ, ਇਨ ਕੇਸ ਮੇਰਾ ਵੀਜ਼ਾ ਜਦੋਂ ਖਤਮ ਹੋ ਜਾਂਦਾ ਮੈਂ ਇੰਡੀਆ ਵਾਪਸ ਆਊਂਗਾ, ਤੁਸੀਂ ਇਹਨੂੰ ਕਿੰਨੀ ਸਟਰੋਂਗਲੀ ਐਂਡ ਵੀਜ਼ਾ ਅਫਸਰ ਨੂੰ ਕਨਵਿੰਸ ਕਰ ਸਕਦੇ ਹੋ ਕਿ ਮੇਰਾ ਕੀ ਰੀਜ਼ਨ ਹੈ, ਰਾਈਟ। ਸੋ ਇਹ ਜਿਹੜੀਆਂ 5 ਚੀਜ਼ਾਂ ਨੇ ਇਹਨਾਂ 'ਤੇ ਤੁਹਾਡੀ ਜਿਹੜੀ ਐਪਲੀਕੇਸ਼ਨ ਹੈ ਉਹ ਬੇਸ ਹੋਏਗੀ, ਐਂਡ ਵੀ ਫੀਲ ਦੈਟ these are the 5 things you should absolutely consider. If you think that something is going to bring your case down, then definitely you can reconsider your plan, or you can meet us. We'll build a plan for you. ਤੁਹਾਨੂੰ ਕੀ ਤਰੀਕਾ ਹੈ, ਤੁਹਾਡਾ ਬੈਸਟ ਅਪਰੋਚ ਕੀ ਹੈ ਤੁਹਾਡੇ ਲਈ, ਤੁਹਾਡੇ ਪਰਟੀਕੂਲਰ ਸਿਨੈਰੀਓ ਲਈ, ਕਿ ਤੁਹਾਡੇ ਬੱਚੇ ਨੇ, ਤੁਹਾਡੇ ਫੰਡਸ ਕਿਸ ਤਰ੍ਹਾਂ ਨੇ, ਤੁਸੀਂ ਇੰਡੀਆ 'ਚ ਕੀ ਕਰਦੇ ਹੋ, ਤੁਹਾਡੀ ਸਟੇਬਲ ਜੌਬ ਹੈ ਜਾਂ ਤੁਸੀਂ ਬਿਜ਼ਨਸਮੈਨ ਹੋ, ਅਤੇ ਕੀ ਤੁਹਾਡੀ ਪਰਟੀਕੂਲਰ ਸਿਚੁਏਸ਼ਨ ਹੈ, ਐਂਡ ਅਕੋਰਡਿੰਗ ਟੂ ਦੈਟ ਵੀ ਕੈਨ ਗਾਈਡ ਯੂ। ਸੋ ਇਫ ਯੂ ਨੀਡ ਮੋਰ ਇਨਫੋਰਮੇਸ਼ਨ ਡੈਫੀਨੇਟਲੀ ਯੂ ਕੈਨ ਕਾਲ ਅਸ, ਤੁਸੀਂ ਸਾਨੂੰ ਕਾਲ ਕਰ ਸਕਦੇ ਹੋ, ਤੁਸੀਂ ਸਾਨੂੰ ਵਿਜ਼ਿਟ ਕਰ ਸਕਦੇ ਹੋ। ਵੀ ਆਰ ਲੋਕੇਟਡ ਇਨ ਚੰਡੀਗੜ੍ਹ। ਜੇ ਚੰਡੀਗੜ੍ਹ ਤੁਹਾਡੇ ਲਈ ਐਕਸੈਸਿਬਲ ਨਹੀਂ ਹੈ, ਤੁਹਾਡੇ ਦੂਰ ਪੈਂਦਾ ਹੈ, ਜਾਂ ਤੁਸੀਂ ਮਿਡਲ ਈਸਟ 'ਚੋਂ, ਤੁਸੀਂ ਦੁਬਈ 'ਚੋਂ, ਜਾਂ ਤੁਸੀਂ ਆਸਟ੍ਰੇਲੀਆ 'ਚੋਂ, ਨਿਊਜ਼ੀਲੈਂਡ 'ਚੋਂ, ਕਿਤੇ ਵੀ UK 'ਚੋਂ, ਵੇਅਰਐਵਰ ਯੂ ਆਰ, ਤੁਸੀਂ ਸਾਨੂੰ ਸਾਡੇ ਨਾਲ ਵੀਡੀਓ ਕਾਨਫਰੰਸਿੰਗ ਕਰ ਸਕਦੇ ਹੋ, ਜ਼ੂਮ ਕਾਲਸ ਕਰ ਸਕਦੇ ਹੋ। ਵੀ ਹੈਲਪ ਕਲਾਇੰਟਸ ਆਲ ਓਵਰ ਦ ਵਰਲਡ, ਵੇਅਰਐਵਰ ਯੂ ਆਰ ਲੋਕੇਟਡ, ਵੀ ਆਰ ਹੈਪੀ ਟੂ ਹੈਲਪ ਯੂ। ਅਤੇ ਹੋਪਫੁਲੀ ਦਿਸ ਇਜ਼ ਬਿਨ ਯੂਜ਼ਫੁਲ ਟੂ ਯੂ, ਅਤੇ ਗੁੱਡ ਲੱਕ ਇਨ ਯੂਰ ਕੈਨੇਡੀਅਨ ਐਪਲੀਕੇਸ਼ਨ।